डेली पोस्ट पंजाबी देख रहे तमाम दर्शकों का मैं सुमन जेटली स्वागत करती हाँ। तो इस वेले डेली पोस्ट पंजाबी की टीम पहुंची है GHG खालसा कॉलेज गुरसर सुधार। आज़ादी के समय का बनया एक कॉलेज जिसका मोटिव है कि हर घर के सिक्ख्या पहुँचनी चाहिए है, तो इस करके नॉन प्रॉफिटेबल ये इंस्टीट्यूट है। तो अज खास तौर पर डेली पोस्ट पंजाबी की टीम इतने पहुंची है क्योंकि इनडोर शूटिंग रेंज का उद्घाटन किया गया। तो उद्घाटन किया है नेवी मुखी सुनील लांबा दे वालों। वो शख्सियत जेडे तकरीबन 4 दहाकों तो सर्व कर रहे हैं, अपनी ड्यूटी बखूबी निभा रहे हैं। तो अज GHG खालसा कॉलेज के मुख मेहमान वजो पहुँचे हुए हैं। गलबात करांगे उन्होंने नाल भी, तो तुहानू कुछ तस्वीर दिखा देने हैं इनडोर शूटिंग रेंज है कि ते किस तरह बच्चे इतने प्रैक्टिस कर रहे हैं। It is my honor and pleasure to be here at the GHG Khalsa College to inaugurate the shooting range. The college ka jo infrastructure hai both education ka, maine labs dekhi aur jo unka sports ka infrastructure ekdam world class hai, and the college has been doing very good service to not only this area but to the nation in educating our young people so they can become model citizens of our great country. Actually ye jo college ka jo initiative hai is area mein set up karne ka to provide education to the people of this area, the rural areas, I think this is a novel service which has been doing, and they can't be doing greater service to the nation. Unko main ek hi bolta hu, study hard, educate yourself well. जो एग्ज़ाम जो होता है एंट्रेंस एग्ज़ाम, उसमें पास करिए और आप नेवी में भर्ती हो सकते हो। नेवी में हर साल हम 800 ऑफिसर भर्ती करते हैं और 6000 सेलर, जिससे 6000 सेलर जो साल में 2 बार भर्ती होती है, सो करीब 3 लाख लोग अप्लाई करते हैं 2500 सीट के लिए। नेवी में दोनों तरह की एंट्री है, एक थ्रू NDA और दूसरी थ्रू द नेवल एकेडमी जो एजिमला केरला में है। ते गलबात कर लेने हैं GHG खालसा कॉलेज गुरसर सुधार के प्रेजिडेंट सरदार मनजीत सिंह गिल जी के नाल, क्योंकि इन्हों का बड़ा वड्डा योगदान रहा है इस इंस्टीट्यूट के विच, तुहाडे परिवार का बड़ा वड्डा योगदान रहा है। तो अज जिहड़ी इनडोर शूटिंग की जिहड़ी उद्घाटन किया गया है नेवी मुखी दे वल्लों, इस बारे की कहना तुहाडा? देखो साडे लई बड़े माण दी गल है कि 2017 में साढ़े को चीफ ऑफ एयर स्टाफ मार्शल धनोआ आए थे और आज साढ़े को चीफ ऑफ नेवल स्टाफ आए ने एडमिरल लांबा। इट्स अ ग्रेट मोमेंट फॉर आवर इंस्टीट्यूशन। देयर इज अ लॉट ऑफ इंस्पिरेशन टू द चिल्ड्रन व्हेन दे सी सच हाई डिग्निटरीज इन यूनिफॉर्म एंड दे इंस्पायर्ड। एंड पंजाब हैज़ बीन कॉन्ट्रीब्यूटिंग टू द डिफेंस फोर्सेज फॉर अ लॉन्ग टाइम, बट मेनली टू द आर्मी and the Air Force, but very little to the Navy because of being coastal, these things. So they're mostly children from the coastal belt that benefit the most from the Navy. So I thought that it'll be a good this thing to get the Naval Chief here, and I'm grateful that he took time out to come all this way and inaugurate a range. Our children have been going to the city to practice. We've had students earlier who wanted to participate in shooting, but they didn't have the facility. So the management thought that this is something, being a center of sports for excellence in hockey and other sports, archery and all, this was something that was lacking in our area, and that is why we've made all the effort and spent so much money on bringing up a world-class shooting range here. Students waste ki khas prabandh rahenge jinhan ne indoor shooting range de vich participate karna hai ya ichhuk ne, unhan layi ki khas prabandh hai? ये शूटिंग रेंज तुसी जरा थोड़ा सवाल है, मैं थोड़ा जहाँ डिफर करदा, ये शूटिंग रेंज बच्चों लिए है, नॉट ओनली स्टूडेंट्स। जेडे साडे स्टूडेंट्स नहीं भी हैगे
they are also welcome to come and practice here and get coaching from our this thing. And the charges are very nominal. Ji, bahut cut paise analysis, sir, just to cover you know some functional charges and all. Otherwise, it's not a center for profit or anything like that. This is a charitable, not-for-profit organization. So we want the pura laka benefit kare. Or aas paas se jare school colleges ne pind ne unna de bache vi aake the. ਕੀ ਤੁਹਾਨੂੰ ਇਸ ਤੋਂ ਪਹਿਲਾਂ ਕਦੀ ਬੱਚਿਆਂ ਨੇ ਇਸ ਬਾਰੇ ਕਿਹਾ ਕਿ ਸਾਨੂੰ ਅਸੀਂ ਇੱਦਾਂ ਕੁਝ ਸਿੱਖਣ ਦੇ ਇੱਛੁਕ ਹਾਂ, ਇੱਦਾਂ ਦੀ ਫੈਸਿਲਿਟੀ ਹੋਣੀ ਚਾਹੀਦੀ ਹੈ ਤੁਹਾਡੇ ਖੁਦ ਦੇ ਜ਼ਿਹਨ ਵਿੱਚ? ਅਸੀਂ ਵੇਟ ਨਹੀਂ ਕਰਦੇ ਕਿ ਸਾਨੂੰ ਬੱਚੇ ਕੁਝ ਕਹਿਣ, ਸਾਨੂੰ ਖੁਦ ਹੀ ਮਹਿਸੂਸ ਕਰਨਾ ਪੈਂਦਾ ਕਿ ਕੀ ਸਾਡੇ ਕੋਲ ਹੈ ਔਰ ਕੀ ਨਹੀਂ ਹੈ ਔਰ ਅਗਲਾ ਸਟੈਪ ਕੀ ਹੈ ਸਾਡਾ। ਵੀ ਹੈਵ ਟੂ ਪਲਾਨ ਫਾਰ ਅਹੈਡ ਫਾਰ ਅਹੈਡ। ਬੱਚਿਆਂ ਦੇ ਅਸੀਂ ਜ਼ੁਬਾਨ 'ਤੇ ਨਾ ਹੀ ਆਵੇ ਤਾਂ ਉਦੋਂ ਪਹਿਲਾਂ ਸੀ। ਬਾਕੀ ਇੰਸਟੀਟਿਊਟਸ ਨਾਲ ਦੋ ਕਦਮ ਅੱਗੇ ਕਿਸ ਤਰ੍ਹਾਂ ਆਪਣੇ ਆਪ ਨੂੰ ਮੇਨਟੇਨ ਕੀਤਾ ਹੋਇਆ, ਹਰ ਗੱਲ ਦੇ ਵਿੱਚ ਦੋ ਕਦਮ ਅੱਗੇ ਚੱਲਣਾ? ਇੱਕ ਪੁਰਾਣੀ ਰਵਾਇਤ ਇਸ ਇੰਸਟੀਟਿਊਸ਼ਨ ਦੀ ਜਾਂ ਇੱਕ ਸਿਸਟਮ ਇਨ ਪਲੇਸ ਹੈਗਾ ਜਿਹਦੇ ਕਰਕੇ ਕਿ ਇਹ ਸੰਸਥਾ ਬੜੇ ਸੋਲਿਡ ਫੁਟਿੰਗ 'ਤੇ ਹੈ। ਔਰ ਅਸੀਂ ਵੀ ਆਰ ਗਿਵਿੰਗ ਐਜੂਕੇਸ਼ਨ, ਵੀ ਆਰ ਨੋਟ ਸੈਲਿੰਗ ਐਜੂਕੇਸ਼ਨ ਲਾਈਕ ਸਰਟਨ ਅਦਰ ਇੰਸਟੀਟਿਊਸ਼ਨਸ। ਔਰ ਬੜੇ ਸਾਡੇ ਕੋਲ ਗਰੀਬ ਤੋਂ ਗਰੀਬ ਬੱਚੇ ਇੱਥੇ ਪੜ੍ਹਦੇ ਨੇ, ਸਾਡੇ ਕੋਲ ਪੀਪਲ ਵਿਦ ਨੋਟ ਲੈਸ ਮੀਨਸ ਬਟ ਨੋ ਮੀਨਸ। ਅਸੀਂ ਕਦੇ ਕੋਈ ਬੱਚੇ ਨੂੰ ਵਾਪਸ ਨਹੀਂ ਜਾਣ ਦਿੰਦੇ ਜਿਹਦੇ ਕੋਲ ਫੀਸ ਹੈ ਨਹੀਂ ਹੈ। ਫ੍ਰੀ ਸ਼ਿਪਸ ਦਿੰਦੇ ਹਾਂ, ਬੁੱਕਸ ਦਿੰਦੇ ਹਾਂ, ਵੀ ਟਰਾਈ ਐਂਡ ਅਸਿਸਟ ਦੈਮ ਇਨ ਐਵਰੀ ਮੈਨਰ। ਜੇ ਬਾਕੀ ਕਾਲਜਸ ਦੀ ਗੱਲ ਕੀਤੀ ਜਾਵੇ, ਇੰਸਟੀਟਿਊਟਸ ਦੀ ਗੱਲ ਕੀਤੀ ਜਾਵੇ, ਅੱਜ ਕੱਲ੍ਹ ਸੁਰਖੀਆਂ 'ਚ ਵੀ ਬਹੁਤ ਗੱਲਾਂ ਬਣੀਆਂ ਰਹਿੰਦੀਆਂ ਨੇ ਕਿ ਅੱਜ ਕੱਲ੍ਹ ਜਿਹੜੇ ਪੇਰੈਂਟਸ ਕੋਲ ਫੀ ਅਫੋਰਡ ਨਹੀਂ ਹੁੰਦੀ ਉਹਨਾਂ ਬੱਚਿਆਂ ਨੂੰ ਕਾਲਜ ਵਿੱਚ ਦਾਖਲਾ ਨਹੀਂ ਦਿੱਤਾ ਜਾਂਦਾ, ਜੇਕਰ ਫੀਸ ਵਿੱਚੋਂ ਕੁਝ ਚੰਦ ਪੈਸੇ ਵੀ ਕੱਟਦੇ ਨੇ ਤਾਂ ਵੀ ਉਹਨਾਂ ਨੂੰ ਦਾਖਲਾ ਨਹੀਂ ਦਿੱਤਾ ਜਾਂਦਾ। ਸਾਡੇ ਇੱਥੇ ਇਹੋ ਜਿਹਾ ਕੋਈ ਸਿਸਟਮ ਨਹੀਂ ਹੈ ਔਰ ਅਸੀਂ ਉਸ ਗੈਪ ਨੂੰ, ਜੇ ਕੋਈ ਗੈਪ ਹੈ ਬਿਟਵੀਨ ਬੱਚੇ ਦੇ ਮਾਂ ਬਾਪ ਦੀ ਅਫੋਰਡੇਬਿਲਿਟੀ, ਅਤੇ ਵੀ ਟ੍ਰਾਈ ਐਂਡ ਬ੍ਰਿਜ ਦੈਟ ਗੈਪ। ਸਾਡੇ ਕੋਲ ਇਨਫੈਕਟ ਵੀ ਆਰ ਕਮਿੰਗ ਆਊਟ ਫਰੋਮ ਦਿਸ ਅਕੈਡਮਿਕ ਸੈਸ਼ਨ, ਵੀ ਆਰ ਕਮਿੰਗ ਵਿਦ ਅ ਨਿਊ ਪ੍ਰੋਗਰਾਮ ਇਨ ਵਿੱਚ ਡੋਨਰਸ ਵੁੱਡ ਬੀ ਯੂ ਨੋ ਅਡੋਪਟਿੰਗ ਚਿਲਡਰਨ ਟੁਵਰਡਸ ਪੇਇੰਗ ਦ ਫੀ, ਪੇਇੰਗ ਮੇ ਬੀ ਦ ਹੋਸਟਲ ਚਾਰਜਿਸ, ਵਟ ਐਵਰ ਮੈਨਰ, ਵਟ ਐਵਰ ਅਮਾਊਂਟ ਦੇ ਵਾਂਟ ਟੂ ਗਿਵ, ਵੀ ਵੁੱਡ ਵੈਲਕਮ ਦੈਟ। ਮੇ ਬੀ ਬੁੱਕਸ, ਮੇ ਬੀ ਇਨ ਐਨੀ ਮੈਨਰ, ਇਟ ਡਜ਼ਨਟ ਹੈਵ ਟੂ ਬੀ ਕੈਸ਼। ਦੇ ਕੈਨ ਗਿਵ ਅਸ ਇਕੁਪਮੈਂਟ, ਦੇ ਕੈਨ ਗਿਵ ਅਸ ਕੰਪਿਊਟਰਸ, ਦੇ ਕੈਨ ਗਿਵ ਅਸ ਐਨੀ ਕਾਇੰਡ ਆਫ ਇਕੁਪਮੈਂਟ ਫੋਰ ਦਿਸ। ਇਹੀ ਕਾਰਨ ਹੈ ਕਿ ਜੀ ਐਚ ਜੀ ਖਾਲਸਾ ਕੋਲੇਜ ਜਿਹੜਾ ਹੈ ਬਾਕੀ ਕੋਲੇਜਿਸ ਨਾਲੋਂ, ਬਾਕੀ ਇੰਸਟੀਟਿਊਟਸ ਨਾਲੋਂ ਇੱਕ ਵੱਖਰੀ ਪਛਾਣ ਰੱਖਦਾ ਹੈ ਸਮਾਜ ਦੇ ਵਿੱਚ। ਇੱਥੇ ਸਿੱਖਿਆ ਦੀ ਕਦਰ ਕੀਤੀ ਜਾਂਦੀ ਹੈ, ਇੱਥੇ ਉਹਨਾਂ ਬੱਚਿਆਂ ਦੀ ਕਦਰ ਕੀਤੀ ਜਾਂਦੀ ਹੈ ਜਿਹੜੇ ਸਿੱਖਿਆ ਪ੍ਰਾਪਤ ਕਰਨਾ ਚਾਹੁੰਦੇ ਨੇ ਪਰ ਪ੍ਰਾਪਤ ਨਹੀਂ ਕਰ ਸਕਦੇ। ਸਾਡੇ ਸਿੱਖਿਆ ਦੇ ਨਾਲ ਨਾਲ ਜਿਹੜਾ ਅਸੀਂ ਸਪੋਰਟਸ 'ਤੇ ਐਮਫੋਸਿਸ ਦੇ ਰਹੇ ਹਾਂ, ਇਹ ਜਿਹੜੇ ਗਰਾਊਂਡਸ ਆ, ਜਿਹੜਾ ਸਾਡਾ ਕੈਂਪਸ ਹੈ, ਅਸੀਂ ਜਦੋਂ ਵੀ ਕੰਪੇਅਰ ਕਰਦੇ ਹਾਂ ਕਿਸੇ ਸ਼ਹਿਰ ਦੀ ਯੂਨੀਵਰਸਿਟੀ ਜਾਂ ਕਾਲਜ ਨਾਲ, ਮੇਰੇ ਸਟਾਫ ਨੂੰ ਇੱਕੋ ਹੀ ਗੱਲ ਹੁੰਦੀ ਹੈ ਕਿ ਮੈਂ ਆਈ ਸ਼ੁੱਡ ਨੋਟ ਗੋ ਟੂ ਐਨੀ ਇੰਸਟੀਟਿਊਟ ਐਂਡ ਸੀ ਸਮਥਿੰਗ ਬੈਟਰ ਵਿਚ ਇਜ਼ ਨੋਟ ਐਟ ਸੁਧਾਰ। ਸੋ ਜੇ ਉਹ ਕੁਝ ਦੇਖ ਕੇ ਆਉਂਦੇ ਨੇ ਵੀ ਇਮੀਜੀਅਟਲੀ ਟ੍ਰਾਈ ਐਂਡ ਇੰਪਲੀਮੈਂਟਡ ਹੇਅਰ। ਚਾਰ ਓਲੰਪੀਅਨਸ ਤਾਂ ਤੁਹਾਡੇ ਕੋਲ? ਸਾਡੇ ਚਾਰ ਓਲੰਪੀਅਨਸ ਹੈਗੇ ਨੇ, ਹੋਰ ਬੜੇ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ, ਔਰ ਸਾਡਾ ਐਮਫੋਸਿਸ ਸਪੋਰਟਸ ਔਰ ਐਕਸਟਰਾ ਕਰਿਕੁਲਰ ਐਕਟੀਵਿਟੀਜ਼ ਐਂਡ ਆਊਟਡੋਰ ਐਕਟੀਵਿਟੀਜ਼ 'ਤੇ ਬਹੁਤ ਜ਼ਿਆਦਾ ਹੈਗਾ। ਨੋਟ ਓਨਲੀ ਬੁੱਕਿਸ਼ ਨੌਲੇਜ, ਨੋਟ ਓਨਲੀ ਇਨਸਾਈਡ ਦ ਕਲਾਸਰੂਮ, ਬਟ ਵਾਟ ਚਿਲਡਰਨ ਲਰਨ ਆਊਟਸਾਈਡ ਦ ਕਲਾਸਰੂਮ, ਵਿਚ ਇਜ਼ ਵੈਰੀ ਇੰਪੋਰਟੈਂਟ। ਲੀਡਰਸ਼ਿਪ ਕੁਆਲਿਟੀਜ਼ ਕਮ ਫਰੋਮ ਦੇਅਰ, ਰਿਸਪੋਂਸਿਬਿਲਿਟੀਜ਼ ਦੇ ਲਰਨ। ਕਾਫੀ ਕੁਛ ਆਪ ਹੀ ਔਰਗਨਾਈਜ਼ ਕਰਦੇ ਹੋ ਤੁਸੀਂ, ਅੱਜ ਦੇਖਿਆ ਹੋਣਾ NCC ਤਾਂ ਬੱਚਿਆਂ ਨੇ, ਆਈ ਮੀਨ ਫੋਰ ਦੈਮ ਟੂ ਯੂ ਨੋ ਸੀ ਆ ਚੀਫ ਇਨ ਪਰਸਨ, ਵਿਚ ਇਜ਼ ਅ ਬਿਗ ਬਿਗ ਦਿਸ ਥਿੰਗ, ਐਂਡ ਦੇ ਕੰਡਕਟਡ ਦੈਮਸੈਲਵਸ ਵੈਰੀ ਵੈਲ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਅੱਜ ਦਾ ਪ੍ਰੋਗਰਾਮ ਬੜਾ ਅੱਛਾ ਰਿਹਾ ਔਰ ਸਟੂਡੈਂਟਸ ਨੇ, ਸਟਾਫ ਨੇ ਬਹੁਤ ਮਿਹਨਤ ਕੀਤੀ। ਵੀ ਵਰ ਔਨ ਆਰ ਟੋਜ਼, ਅ ਚੀਫ ਇਜ਼ ਅ ਚੀਫ, ਸੋ ਯੂ ਨੋ ਵੀ ਵਾਂਟਡ ਦ ਪ੍ਰੋਗਰਾਮ ਟੂ ਬੀ ਸੀਮਲੈਸਲੀ ਕੰਡਕਟਡ ਐਂਡ ਇਟ ਵੈਂਟ ਐਜ਼ ਪਰ ਦਿਸ ਥਿੰਗ। ਥੈਂਕ ਯੂ ਸੋ ਮਚ ਫੋਰ ਯੋਰ ਕੋਆਪਰੇਸ਼ਨ। ਜੀ ਐਚ ਜੀ ਖਾਲਸਾ ਕੋਲੇਜ ਗੁਰਸਰ ਸੁਧਾਰ ਦੇ ਪ੍ਰਿੰਸੀਪਲ ਪ੍ਰੋਫੈਸਰ ਜਸਵੰਤ ਸਿੰਘ ਗੁਰਾਏ ਸਾਡੇ ਨਾਲ ਮੌਜੂਦ ਨੇ। ਇਹ ਜਿਹੜੀ ਇਨਡੋਰ ਸ਼ੂਟਿੰਗ ਰੇਂਜ ਤੁਸੀਂ ਸ਼ੁਰੂ ਕੀਤੀ ਹੈ, ਇਹ ਸਿਰਫ ਤੁਹਾਡੇ ਕੋਲੇਜ ਦੇ ਇੰਸਟੀਟਿਊਟ ਦੇ ਸਟੂਡੈਂਟਸ ਲਈ ਹੀ ਨਹੀਂ, ਬਾਹਰਲੇ ਬੱਚੇ ਵੀ ਇੱਥੇ ਆ ਕੇ ਪਾਰਟੀਸੀਪੇਟ ਕਰ ਸਕਦੇ ਨੇ, ਇਹ ਬੜਾ ਵੱਡਾ ਉਪਰਾਲਾ ਹੈ, ਕਿਸ ਤਰ੍ਹਾਂ ਜ਼ਹਿਨ 'ਚ ਆਇਆ? ਜੀ ਐਚ ਜੀ ਖਾਲਸਾ ਕੋਲੇਜ ਗੁਰਸਰ ਸੁਧਾਰ ਦੇ ਵਿੱਚ ਅੱਜ ਦਾ ਦਿਨ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਸਾਡੇ ਗਵਰਨਿੰਗ ਕੌਂਸਲ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਗਿੱਲ ਦੀ ਸੰਯੋਗ ਅਗਵਾਈ ਦੇ ਵਿੱਚ ਇਹ ਇਨਡੋਰ ਸ਼ੂਟਿੰਗ ਰੇਂਜ ਉਹਨਾਂ ਲਗਨ ਅਤੇ ਮਿਹਨਤ ਦੇ ਨਾਲ ਤਿਆਰ ਕੀਤੀ ਗਈ, ਅਤੇ ਉਸ ਦੇ ਨਾਲ ਹੀ ਜੋ ਇਸ ਦਾ ਅੱਜ ਉਦਘਾਟਨ ਹੋਇਆ ਹੈ, ਉਹ ਇੱਕ ਉਸ ਦੀ ਇੱਕ ਮੁੱਖ ਮਹਿਮਾਨ ਜੋ ਨੇ ਉਸ ਨੇਵੀ ਚੀਫ ਐਡਮਿਰਲ ਸੁਨੀਲ ਲਾਂਬਾ ਜੀ ਦਾ ਇੱਕ ਚੋਣ ਕੀਤੀ ਗਈ, ਉਹ ਬਹੁਤ ਹੀ ਮਹੱਤਵਪੂਰਨ ਚੀਜ਼ ਹੈ। ਇੱਕ ਮਹਾਨ ਸ਼ਖਸੀਅਤ ਸਾਡੇ ਕਾਲਜ ਕੈਂਪਸ 'ਚ ਆਏ, ਉਹ ਸਾਡੇ ਖਿਡਾਰੀਆਂ ਵਾਸਤੇ ਇੱਕ ਬਹੁਤ ਪ੍ਰੇਰਣਾ ਦਾ ਸਰੋਤ ਹੋਏਗੀ। ਨੇਵੀ ਮੁਖੀ ਐਡਮਿਰਲ
जिस तरह लांबा जी वालों अज इनडोर शूटिंग रेंज का उद्घाटन किया गया, पर वड्डी गल इत्थे है कि उन्होंने स्वागत के लिए जिहड़े स्टूडेंट्स तुहानूं तस्वीरां राही दिखा दिंदे आ, सवेर तो लैके हुण तक जिहड़े ने धुप्पे खड़े हुए सन, अपनी ड्यूटी जिहड़ी आ बाखूबी निभा रहे सन। NCC कैडेट्स ने इन्हां नाल गलबात कर लैने आ, तुहाडी ड्यूटीज़ जिहड़ियां ने किसी का वेलकम करना या जब तक उन्होंने चले नहीं जाना उसी पोजिशन के खड़े रहना, यह भी बड़ी टफ ड्यूटी। यस मैम, साढ़े लिए सब तो वड्डी गल आ कि जदों भी मतलब कोई भी अपने जिहड़े आउंदे ने स्पैशल गैसट हुंदे आ ते उन्हां नूं मिलण लई लोकां नूं काफ़ी काफ़ी टाइम लैना पैंदा, 3-3 मंथ्स पहलां उन्हां नूं कहना पैंदा, बट साडी असीं इन्ने लक्कीली आ कि सानूं उह आप आ के मिलदे ने ते असीं उन्हां दे नाल इंटरैक्ट करदे आ ते सानूं पता लगदा वा किद्दां कि उन्हां ने किहड़ी पोजिशन किद्दां हासिल कीती ते असीं अपने आप नूं बहुत लक्की समझदे हाँ। मतलब NCC दा पार्ट होना अपने आप दे विच इक बड़ी लक्की पार्ट है, बड़ी सौभाग्य वाली गल है कि तुसीं NCC स्टूडेंट्स हो, एडिया वड़िया वड़िया शख्सियतों के नाल मिलना इन्ना सौखा हो। यस मैम, बहुत वधिया, मतलब इदा फील हुंदा ना भी इदा कदे जिंदगी च हो नहीं सकता भी जिहड़ा हो रहा है इस टाइम। नो मैम, कॉलेज ते आउण तों ही पता लग्गिया भी NCC वी हैगी आ। ਜਿਹੜੀਆਂ ਡਿਊਟੀਜ਼ ਤੁਸੀਂ ਦਿੰਦੇ ਹੋ, ਤੁਸੀਂ ਧੁੱਪ ਦੀ ਪਰਵਾਹ ਨਹੀਂ ਕਰਦੇ, ਛਾਂ ਦੀ ਪਰਵਾਹ ਨਹੀਂ ਕਰਦੇ, ਬਾਰਿਸ਼ ਵੀ ਹੋ ਰਹੀ ਹੈ ਪਰ ਤੁਹਾਡੀ ਪੋਜੀਸ਼ਨ ਉਹੀ ਰਹਿਣੀ ਹੈ, ਤੁਸੀਂ ਉਸੇ ਤਰ੍ਹਾਂ ਖੜ੍ਹੇ ਹੋ ਕੇ ਆਪਣੀ ਡਿਊਟੀ। ਇਹ ਐਕਚੁਲੀ ਹਮਾਰਾ ਇੱਕ ਪੈਸ਼ਨ ਹੈ, ਇਸ ਲਈ ਹਮਨੇ ਇਸਕੋ ਜੁਆਇਨ ਕੀਆ NCC ਕੋ। ਇਹ NCC ਮਤਲਬ ਛੋਟਾ ਆਰਮੀ, ਛੋਟਾ ਏਅਰ, ਛੋਟਾ ਨੇਵੀ, ਤੋ ਹਮ ਡਿਫੈਂਸ ਕਾ ਇੱਕ ਛੋਟਾ ਪਾਰਟ ਹੈ, ਤੋ ਇਸ ਲਈ ਹਮ ਆਪਣੇ ਆਪ ਕੋ ਇੱਕ ਬਹੁਤ ਜ਼ਿਆਦਾ ਮਤਲਬ ਸੌਭਾਗਯ ਵੋ ਸਮਝਤੇ ਹੈ ਕਿ ਹਮੇਂ ਇਤਨਾ ਬੜਾ ਓਪਰਚੁਨਿਟੀ ਮਿਲੀ ਹੈ ਕਿ ਹਮ ਉਨਕੋ ਸ਼ਾਇਦ ਹਮ ਕਭੀ ਨਹੀਂ ਮਿਲ ਪਾਤੇ ਅਗਰ ਹਮ ਇੱਕ ਨੋਰਮਲ ਬੱਚੇ ਹੋਤੇ ਇਸ ਕਾਲਜ ਕੇ। ਫਿਲਹਾਲ ਮੈਂ ਫਸਟ ਈਅਰ 'ਚ ਹਾਂ, BCOM ਫਸਟ ਈਅਰ। ਸੁਨੀਲ ਸਰ ਨੂੰ ਮਿਲਣਾ ਇੱਕ ਮੀਨਸ ਡਰੀਮ ਹੈ, ਉਹਨਾਂ ਦੀ ਇੰਨੀ ਵੱਡੀ ਪੋਜੀਸ਼ਨ ਹੈ ਇਸ ਕਾਲਜ ਵਿੱਚ ਆ ਕੇ ਉਹ ਮੈਂ ਹਾਸਲ ਕੀਤਾ, ਬਹੁਤ ਵਧੀਆ ਲੱਗਿਆ ਉਹਨਾਂ ਨਾਲ। 4 ਦਹਾਕੇ ਤੋਂ ਆਪਣੀ ਸਰਵਿਸ ਦੇ ਰਹੇ ਨੇ, ਬੜੀ ਬਾਖੂਬੀ ਦੇ ਰਹੇ ਨੇ, ਅਤੇ ਅਜਿਹੀ ਸ਼ਖਸੀਅਤ ਨੂੰ ਮਿਲਣਾ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਹੈ, ਇੰਨੀ ਛੋਟੀ ਉਮਰ ਦੇ ਵਿੱਚ ਇੱਕ ਤਰ੍ਹਾਂ ਦੀ ਅਚੀਵਮੈਂਟ ਹੈ। ਹਾਂਜੀ, ਬਹੁਤ ਮੀਨਸ ਹੁਣ ਇੱਕ ਜਿਵੇਂ ਫੀਲਿੰਗ ਨਹੀਂ ਆਉਂਦੀ ਪ੍ਰਾਊਡ ਵਾਲੀ, ਉਹ ਫੀਲਿੰਗ ਆ ਰਹੀ ਹੈ ਹੁਣ। ਬਹੁਤ ਚਾਅ ਚੜਿਆ ਹੋਇਆ ਸੀ ਉਹਨਾਂ ਨੂੰ ਮਿਲਣ ਦਾ, ਅਤੇ ਹੁਣ ਜਦੋਂ ਮਿਲ ਰਹੇ ਹਾਂ ਮਤਲਬ 7ਵੇਂ ਅਸਮਾਨ 'ਤੇ ਪਹੁੰਚਣ ਵਾਲੀ ਉਹ ਵਾਲੀ ਫੀਲਿੰਗ ਆ ਰਹੀ ਹੈ। NCC ਸਟੂਡੈਂਟਸ ਹੋਣਾ ਜਾਂ NCC ਦਾ ਪਾਰਟ ਹੋਣਾ ਆਪਣੇ ਆਪ ਦੇ ਵਿੱਚ ਕਿੰਨੀ ਮਾਣ ਦੀ ਗੱਲ ਹੈ? ਵੈਲ, ਮੇਰੇ ਲਈ ਤਾਂ ਬਹੁਤ ਵੱਡੀ ਮਾਣ ਦੀ ਗੱਲ ਹੈ ਕਿਉਂਕਿ ਮੈਂ ਸ਼ੁਰੂ ਤੋਂ ਹੀ ਡ੍ਰੀਮ ਹੈ ਕਿ ਮੈਂ NCC ਵੀ ਜੁਆਇਨ ਕਰਾਂ, ਸੋ ਇਸ ਕਾਰਨ ਮੈਂ ਇਹ ਕਾਲਜ ਵਿੱਚ ਵੀ NCC ਸੀ ਤਾਂ ਮੈਂ ਇਸ ਕਾਲਜ ਵਿੱਚ ਆਈ, ਤਾਂ ਮੇਰਾ ਡ੍ਰੀਮ ਹੈ ਕਿ ਮੈਂ NCC ਇਸ ਲਾਈਨ ਦੇ ਵਿੱਚ ਹੀ ਜਾਵਾਂ। ਪਰ ਮੇਰਾ ਖਿਆਲ ਬੜੇ ਘੱਟ ਸਟੂਡੈਂਟਸ ਰਹਿ ਗਏ ਨੇ ਜਿਹੜੇ NCC ਦਾ ਪਾਰਟ ਹੋਣ ਦਾ ਡ੍ਰੀਮ ਰੱਖਦੇ ਨੇ, ਕਿਉਂਕਿ ਬੜੀ ਹਾਰਡ ਲਾਈਫ ਹੋ ਜਾਂਦੀ ਹੈ NCC ਸਟੂਡੈਂਟਸ ਦੀ, ਬੜੀ ਟਫ ਜੋਬ ਹੈ ਇੱਕ ਤਰ੍ਹਾਂ ਦੀ, ਜਿਸ ਤਰ੍ਹਾਂ ਸਵੇਰ ਤੋਂ ਤੁਸੀਂ ਡਿਊਟੀਜ਼ ਦੇ ਰਹੇ ਹੋ, ਧੁੱਪ ਇੰਨੀ ਜ਼ਿਆਦਾ, ਫਿਰ ਵੀ ਤੁਸੀਂ ਆਪਣੀ ਡਿਊਟੀ ਜਿਹੜੀ ਹੈ ਬਾਖੂਬੀ ਨਿਭਾ ਰਹੇ ਹੋ, ਤਾਂ ਬੱਚੇ ਬਹੁਤ ਘੱਟ ਰਹਿ ਗਏ ਨੇ ਜਿਹੜੇ ਚਾਹੁੰਦੇ ਨੇ ਕਿ NCC ਵਿੱਚ ਜਾਏ। ਦੇਖੋ ਮੈਮ, ਬਾਕੀ ਆਪਣੇ ਅਲੱਗ ਥਿੰਕਿੰਗ ਹੁੰਦੀ ਹੈ ਕਿ ਆਪਾਂ ਕਿਸ ਲਾਈਨ ਦੇ ਵਿੱਚ ਜਾਣਾ। ਪਹਿਲਾਂ ਤਾਂ ਆਪਾਂ ਨੂੰ ਇੱਕ ਗੋਲ ਅਚੀਵ ਕਰਨਾ, ਮਤਲਬ ਕਿ ਹੁੰਦਾ ਕਿ ਅਸੀਂ ਉਹ ਗੋਲ ਨੂੰ ਅਚੀਵ ਕਰਨਾ ਹੀ ਕਰਨਾ, ਜੇ ਆਪਾਂ ਇੱਕ ਚੀਜ਼ ਨੂੰ ਟਾਰਗੇਟ ਬਣਾ ਲਾਂਗੇ ਤਾਂ ਈਜ਼ੀਲੀ ਆਪਾਂ ਉਹਨੂੰ ਗੇਨ ਕਰ ਸਕਾਂਗੇ। ਅੱਜ ਕੱਲ੍ਹ ਦੀ ਕੁੜੀਆਂ ਦੀ ਨਾਲੇ ਮੈਂਟੈਲਿਟੀ ਵੀ ਹੈ ਕਿ ਕਿਤੇ ਚਿਹਰੇ ਨਾ ਖਰਾਬ ਹੋ ਜਾਣ, ਕਿਤੇ ਬੋਡੀ ਟੈਨ ਨਾ ਹੋ ਜਾਏ, ਧੁੱਪੇ ਖੜ੍ਹ ਕੇ ਡਿਊਟੀ ਦੇਣੀ ਹੈ, ਇਹ ਆਪਣੇ ਵੱਲ ਪਰਸਨੈਲਿਟੀ ਵੱਲ ਜ਼ਿਆਦਾ ਧਿਆਨ ਹੈ, ਪਰ ਇੱਦਾਂ ਦੀਆਂ ਜੋਬਸ, ਇੱਦਾਂ ਦੀਆਂ ਡਿਊਟੀਜ਼ ਵੱਲ ਘੱਟ ਧਿਆਨ? ਨਹੀਂ ਮੈਮ, ਹਮੇਂ ਸਾਨੂੰ ਤਾਂ ਲੱਗਦਾ ਵੀ NCC ਇੱਕ ਤਰ੍ਹਾਂ ਜਿੱਦਾਂ ਅਸੀਂ ਕੈਂਪ ਵਗੈਰਾ ਲਗਾਉਂਦੇ ਹਾਂ, ਉੱਥੇ ਵੀ ਅਸੀਂ ਸਾਰਾ ਟਾਈਮ ਇੱਦਾਂ ਧੁੱਪ ਵਗੈਰਾ ਦੇ ਵਿੱਚ ਰਹਿਣਾ ਪੈਂਦਾ, ਬਟ ਫਿਰ ਇਹਦੇ ਨਾਲ ਕੁਝ ਸਾਨੂੰ ਅਲੱਗ ਸਿੱਖਣ ਨੂੰ ਮਿਲਦਾ ਹੈ। ਜੇ ਹੁਣ ਅਸੀਂ ਅੱਗੇ ਵੀ ਡਿਫੈਂਸ ਦੇ ਵਿੱਚ ਜਾਣਾ ਹੈਗਾ ਤਾਂ ਉਹਦੇ ਲਈ ਵੀ ਸਾਨੂੰ ਇੱਦਾਂ ਹੀ ਕਰਨਾ ਪੈਣਾ। ਕਿੰਨੀ ਕੁ ਤਿਆਰੀ ਹੈ ਡਿਫੈਂਸ 'ਚ ਜਾਣ? ਡਿਫੈਂਸ ਵੀ ਮੈਮ ਕਰ ਰਹੇ ਹਾਂਗੇ, ਸਟੈਪ ਵਾਈਜ਼ ਹੁੰਦਾ ਹੈਗਾ ਸਾਰਾ ਕੁਝ, ਫਿਰ ਹੁਣ ਸਟੈਪ ਵਾਈਜ਼ ਹੁਣ NCC ਕਰ ਰਹੇ ਹਾਂ ਅਤੇ ਫਿਰ ਅੱਗੇ ਉਹ ਟੈਸਟ ਵਗੈਰਾ ਕਰੈਕ ਕਰਕੇ ਫਿਰ ਡਿਫੈਂਸ ਵੱਲ। ਕੀ ਪਲੈਨਿੰਗਸ ਨੇ ਫਿਊਚਰ ਦੀ NCC ਨੂੰ ਲੈ ਕੇ? ਐਕਚੁਲੀ ਮੈਮ, ਮੇਰਾ ਡਿਫੈਂਸਿੰਗ ਦੇ ਵਿੱਚ ਜ਼ਿਆਦਾ ਇੰਟਰਸਟ ਸੀਗਾ, ਬਟ ਡਿਊ ਟੂ ਸਮ ਪ੍ਰੋਬਲਮਸ ਆ ਜਾਂਦੀਆਂ ਨੇ, ਹਾਈਟ ਛੋਟੀ ਆ ਜਾਂ ਕੁਛ ਨਾ ਕੁਛ ਪ੍ਰੋਬਲਮਸ ਹੁੰਦੀਆਂ ਨੇ। ਡ੍ਰੀਮਸ ਵੱਡੇ ਹੀ ਹੁੰਦੇ ਨੇ? ਹਾਂਜੀ, ਡ੍ਰੀਮਸ ਆਲਵੇਸ ਵੱਡੇ ਹੁੰਦੇ ਨੇ, ਬਟ ਅਸੀਂ ਮਤਲਬ ਜਿੰਨੇ ਵੀ ਕੈਡਿਟਸ ਨੇ ਵੱਡਿਆਂ ਤੋਂ ਇੰਸਪਾਇਰ ਹੋ ਕੇ NCC ਮੈਂ ਜੁਆਇਨ ਤਾਂ ਕਰ ਲਈ ਹੈ, ਬਟ ਕੋਈ ਕਹਿੰਦੇ ਨੇ ਹਾਈਟ ਛੋਟੀ ਆ ਜਾਂ ਹਾਈਟ ਵੱਡੀ ਆ, ਉਹਨੂੰ ਵੀ ਸਾਈਡ 'ਤੇ ਰੱਖਦੇ ਹੋਏ, ਕਿਉਂਕਿ ਬਹੁਤ ਅੱਛਾ ਲੱਗਦਾ ਵਾ ਜਦੋਂ ਇਹ ਅਲੱਗ ਅਲੱਗ ਐਕਟੀਵਿਟੀਜ਼ 'ਚ ਪਾਰਟੀਸਪੇਟ ਕਰਦੇ ਨੇ ਜਾਂ ਇੰਨੀਆਂ ਵੱਡੀਆਂ ਜਿਵੇਂ ਪਰਸਨੈਲਿਟੀਜ਼ ਨੂੰ ਮਿਲਣ ਦਾ ਮੌਕਾ ਮਿਲਦਾ ਵਾ। ਅਤੇ ਇਹ ਵੈਸੇ ਮੈਨੂੰ ਲੱਗਦਾ ਵਾ ਅੱਜ ਕੱਲ੍ਹ ਗਰਲਸ ਘੱਟ ਜੁਆਇਨ ਕਰਦੀਆਂ ਨੇ, ਬਟ ਜਿਨ੍ਹਾਂ ਦੇ ਵਿੱਚ ਡਿਫੈਂਸਿੰਗ ਜਾਣ ਦਾ ਜਨੂੰਨ ਆ ਤਾਂ ਉਹ ਚਾਹੇ ਧੁੱਪ ਹੋਵੇ ਚਾਹੇ ਛਾਂ ਹੋਵੇ ਆਪਣਾ ਉਹ ਜਜ਼ਬਾ ਦਿਖਾਈ ਦਿੰਦੀਆਂ ਨੇ NCC ਦੇ ਵਿੱਚ। ਤਿਆਰੀ ਹੈ ਫਿਊਚਰ ਨੂੰ ਲੈ ਕੇ? ਤਿਆਰੀ? ਯੈਸ ਮੈਮ। ਕੀ ਤਿਆਰੀ, ਖਾਸ ਤਿਆਰੀ ਕੀ ਹੈ? ਮੈਮ, NCC ਮਤਲਬ ਹਾਫ ਆਰਮੀ ਹਮਾਰੀ ਹੋ ਗਈ ਹੈ, ਹਮ ਰਫ ਐਂਡ ਟਫ ਤੋਂ ਬਣੀ ਚੁੱਕੇ ਹੈ, ਐਜ਼ ਯੂ ਕੈਨ ਸੇ ਕਿ ਹਮ ਲੋਕ ਪੂਰੇ ਧੁੱਪ ਵਗੈਰਾ ਕੋ ਹਮ ਫੇਸ ਕਰ ਸਕਤੇ ਹੈਂ, ਔਰ ਇੱਕ ਵੋ ਪੈਸ਼ਨ ਹੈ ਜੋ ਹਮੇਂ ਆਗੇ ਲੈ ਕੇ ਹੀ ਆਏਗਾ, ਅਗਰ ਹਮ ਨੋਰਮਲ ਬੱਚੋਂ ਕੀ ਤਰ੍ਹਾਂ ਹੋਤੇ ਤੋ ਸ਼ਾਇਦ ਹਮ ਯਹਾਂ ਖੜੇ ਨਹੀਂ ਹੋਤੇ। ਕੁੜੀਆਂ ਤਾਂ ਵੈਸੇ ਕਹਿੰਦੇ ਬਹੁਤ ਸੈਂਸਿਟਿਵ ਹੁੰਦੀਆਂ ਨੇ, ਤੁਸੀਂ ਆਪਣੇ ਆਪ ਨੂੰ ਸੈਂਸਿਟਿਵ ਮੰਨਦੇ? ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ ਹੋਤੀ। ਇਹ ਬਹੁਤ ਬੜਾ ਮਿਥ ਹੈ ਕਿ ਲੜਕੀਆਂ ਸੈਂਸਿਟਿਵ ਹੋਤੀ ਹੈ, ਕੋਈ ਨਹੀਂ ਹੋਤੀ ਲੜਕੀਆਂ ਸੈਂਸਿਟਿਵ।
ਅਗਰ ਹੋਤੀ ਹੋਤੀ ਤਾਂ ਸ਼ਾਇਦ ਯਹਾਂ ਖੜੀ ਨਹੀਂ ਹੋਤੀ। ਚੁਣੌਤੀਆਂ ਆਉਣ ਵਾਲੀਆਂ ਨੇ ਡਿਫੈਂਸ ਦੇ ਵਿੱਚ, ਉਹਨੂੰ ਲੈ ਕੇ ਆਪਣੇ ਆਪ ਨੂੰ ਤਿਆਰ ਕਰ ਚੁੱਕੇ ਹੋ? ਤਿਆਰੀ ਕਰ ਲਈ ਜੋ ਅਸੀਂ NCC ਕੈਂਪ ਲਗਾਉਂਦੇ ਹਾਂ ਉਹਦੇ ਵਿੱਚ ਸਾਨੂੰ ਸਾਰੀਆਂ ਡਿਫੈਂਸ 'ਤੇ ਜਿਹੜੀਆਂ ਵੀ ਚੁਣੌਤੀਆਂ ਆਉਂਦੀਆਂ ਨੇ ਉਹ ਸਾਰੀਆਂ ਪਾਰ ਕਰਾਉਂਦੇ ਆ। ਉੱਦਾਂ ਦਾ ਹੀ ਸਾਨੂੰ ਉਹ ਇਨਵਾਇਰਮੈਂਟ ਦਿੰਦੇ ਆ ਉੱਥੇ, ਜਿੱਦਾਂ ਡਿਫੈਂਸ ਦੇ ਵਿੱਚ ਮਤਲਬ ਜਿਹੜੇ ਆਰਮੀ ਆਫਿਸਰਸ ਹੁੰਦੇ ਆ ਉਹਨਾਂ ਦੇ ਲਈ ਵੀ ਹੁੰਦੇ ਆ, ਮੱਛਰ ਕੱਟਦਾ ਆ ਜਾਂ ਪਾਣੀ ਜਦੋਂ ਚੱਲਿਆ ਜਾਂਦਾ, ਤਾਂ ਸਾਨੂੰ ਸਾਰੀਆਂ ਚੁਣੌਤੀਆਂ ਦਾ ਕੈਂਪ ਦੇ ਵਿੱਚ ਹੀ। ਰੋਟੀ ਨਹੀਂ ਕਿੰਨੀ ਕਿੰਨੀ ਦੇਰ, ਕਈ ਵਾਰ ਭੁੱਖੇ ਵੀ ਰਹਿਣਾ ਪੈਂਦਾ? ਟਾਈਮਿੰਗ ਹੁੰਦੀ ਆ ਖਾਣਾ ਖਾਣ ਦੀ, ਲਿਮਿਟ ਹੁੰਦੀ ਆ ਵੀ ਇੰਨੇ ਟਾਈਮ ਦੇ ਵਿੱਚ ਤੁਸੀਂ ਤੁਹਾਨੂੰ ਖਾਣਾ ਮਿਲਣਾ ਵਾ। ਅਗਰ ਮੈਡਲ ਲੱਗਾ ਹੋਇਆ ਫਸਟ ਇਨ ਫਾਇਰਿੰਗ? ਮੈਂ ਨੈਸ਼ਨਲ ਦਿੱਲੀ ਤੱਕ ਗਈ ਸੀਗੀ, ਡਾਇਰੈਕਟਰ TSC ਲਾਈ ਆ ਥਲ ਸੈਨਿਕ ਕੈਂਪ, ਅਤੇ ਉਹਦੇ ਵਿੱਚ ਮੈਂ ਬੈਸਟ ਸ਼ੂਟਰ ਰਹੀ ਸੀਗੀ, ਅਤੇ ਮੈਨੂੰ ਉਹਦੇ ਵਿੱਚ ਫਸਟ ਮਿਲਿਆ ਸੀ ਫਾਇਰਿੰਗ ਦਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਉਮੀਦ ਹੈ, ਕਿੱਥੇ ਦੇਖ ਸਕਦੇ ਹਾਂ ਅਸੀਂ ਤੁਹਾਨੂੰ, ਏਮ ਕੀ ਰੱਖਿਆ ਹੋਇਆ? ਮੈਂ ਬੈਸਟ ਸ਼ੂਟਰ ਇੰਡੀਆ ਲੈਵਲ 'ਤੇ ਜਾਣਾ ਚਾਹੁੰਦੀ ਹਾਂ ਏਸ਼ੀਆ ਦੇ। ਇਨਸ਼ਾਅੱਲਾ ਜ਼ਰੂਰ, ਸੁਪਨਾ ਜ਼ਰੂਰ ਪੂਰਾ ਹੋਏਗਾ। ਕੀ ਸੁਪਨਾ ਹੈ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ? ਮੈਮ ਮੈਂ ਆਰਮੀ ਜੁਆਇਨ ਕਰਨਾ ਚਾਹੁੰਦੀ। ਮੈਮ ਮੇਰੇ ਤਾਇਆ ਜੀ ਮੇਰਾ ਤਾਂ ਫਿਲਹਾਲ ਆਰਮੀ ਦੇ ਵਿੱਚ ਹੀ ਬਹੁਤ ਜ਼ਿਆਦਾ ਇੰਟਰਸਟ ਹੈ, ਐਜ਼ ਅ ਫਸਟ ਈਅਰ ਹਜੇ ਕੈਂਪ ਲੱਗਣੇ ਆ ਸਾਡੇ, ਹੁਣ ਦੇਖੋ ਅੱਗੇ ਕੀ ਹੁੰਦਾ। ਤਾਇਆ ਜੀ ਤੋਂ ਥੋੜ੍ਹੀ ਜਿਹੀ ਲੈ ਕੇ ਇੰਸਪੀਰੇਸ਼ਨ ਸਭ ਦੇ ਤਾਇਆ ਜੀ ਆਰਮੀ 'ਚ। ਹਾਂਜੀ, ਉਹ ਕੈਪਟਨ ਰਹੇ ਨੇ ਰੋਇੰਗ 'ਚ, ਉਹਨਾਂ ਦੀ ਸਭ ਤੋਂ ਬੈਸਟ ਪਰਫੋਰਮੈਂਸ ਹੁੰਦੀ ਸੀਗੀ, ਤਾਂ ਫਿਰ ਉਹਨਾਂ ਤੋਂ ਲੈ ਕੇ। ਅਜਿਹੀਆਂ ਕੁੜੀਆਂ ਅਤੇ ਅਜਿਹੀਆਂ ਕੁੜੀਆਂ ਦੇ ਅਜਿਹੇ ਸੁਪਨੇ ਤੁਸੀਂ ਪਹਿਲੀ ਵਾਰ ਦੇਖੇ ਹੋਣੇ ਨੇ? ਮੇਰੇ ਡ੍ਰੀਮਸ ਹੈ ਕਿ ਮੈਂ IPS ਔਫਿਸਰ ਬਣਾ, ਕਿਉਂਕਿ ਮੈਂ ਬਹੁਤ ਜ਼ਿਆਦਾ ਇੰਸਪਾਇਰ ਹਾਂ ਕਿਰਨ ਬੇਦੀ ਮੈਮ ਤੋਂ, ਸੋ ਮੈਂ ਉਹਨਾਂ ਨੂੰ ਫੋਲੋ ਕਰਦੀ ਹਾਂ, ਅਤੇ ਮੇਰਾ ਸ਼ੁਰੂ ਤੋਂ ਹੀ ਇਹ ਡ੍ਰੀਮ ਹੈ ਕਿ ਪਹਿਲਾਂ ਮੈਂ ਆਰਮੀ ਦੇ ਵਿੱਚ ਜਾਵਾਂ ਫਿਰ ਮੈਂ IPS ਔਫਿਸਰ ਬਣਾ। ਮੈਮ ਮੇਰਾ ਡ੍ਰੀਮ ਹੈ ਕਿ ਫਸਟ ਆਫ ਆਲ ਮੈਂ SSB ਕਲੀਅਰ ਕਰਕੇ IAS ਔਫਿਸਰ ਦੀ ਟ੍ਰੇਨਿੰਗ ਦੇ ਲਈ ਉਹਦੇ ਜਾਊਂਗੀ। ਆਉਣ ਵਾਲੇ ਸਮੇਂ ਦੇ ਤੁਸੀਂ ਚਿਹਰੇ ਹੋ, ਆਉਣ ਵਾਲੇ ਸਮੇਂ ਦੇ ਤੁਸੀਂ ਉਭਰ ਦੇ ਸਿਤਾਰੇ ਹੋ, ਲੋਕ ਤੁਹਾਨੂੰ ਦੇਖ ਕੇ ਆਪਣੇ ਬੱਚਿਆਂ ਨੂੰ ਮਿਸਾਲਾਂ ਦਿਆ ਕਰਨਗੇ। ਉਹ ਤਾਂ ਠੀਕ ਹੈ ਮੈਮ, ਜਿਵੇਂ ਮਤਲਬ ਸਾਰਿਆਂ ਨੇ ਕਿਹਾ ਕਿ ਉਹ IPS ਔਫਿਸਰ ਜਾਂ IAS ਮਤਲਬ ਕਰਨਾ ਚਾਹੁੰਦੇ ਨੇ, ਬਟ ਮੈਂ ਐਟ ਅ ਟਾਈਮ ਸਾਈਕੋਲੋਜੀ ਰੱਖੀ ਆ, ਅਤੇ ਉਹਦੇ ਨਾਲ ਹੀ ਕੌਂਸਲਰ ਜਾਂ ਸਾਈਕੋਲੋਜਿਸਟ ਆਰਮੀ ਦੇ ਵਿੱਚ ਹੋ ਸਕਦਾ ਮਤਲਬ ਲੋੜ ਪੈਂਦੀ ਆ, ਸੋ ਆਈ ਵਾਂਟ ਟੂ ਜੁਆਇਨ ਆਰਮੀ ਔਨ ਬੇਸਿਸ ਆਫ ਕੌਂਸਲਰ ਸਾਈਕੋਲੋਜਿਸਟ ਐਜ਼ ਅ ਸਾਈਕੋਲੋਜਿਸਟ। ਇਹ ਬਾਖੂਬੀ ਗੱਲਬਾਤ ਕੀਤੀ ਇਹਨਾਂ ਦੇ ਨਾਲ, ਅਤੇ ਇਸੇ ਤਰ੍ਹਾਂ ਦੇ ਇਹਨਾਂ ਦੇ ਸੁਪਨੇ ਜਿਹੜੇ ਨੇ ਵੱਖਰੇ ਹੀ ਨਹੀਂ, ਇਹ ਜਿਹੜੇ ਸੁਪਨੇ ਇਹਨਾਂ ਨੇ ਸੋਚੇ ਹੋਏ ਨੇ, ਸੰਜੋਏ ਹੋਏ ਨੇ, ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਲੜਕੀਆਂ ਜਿਨ੍ਹਾਂ 'ਤੇ ਜੋਕਸ ਵੀ ਬੜੇ ਬਣਦੇ ਨੇ, ਲੜਕੀਆਂ ਨੂੰ ਸੈਂਸਿਟਿਵ ਕਿਹਾ ਜਾਂਦਾ, ਕਿ ਕੁੜੀਆਂ ਦੇ ਦਿਮਾਗ ਘੱਟ ਹੁੰਦੇ ਨੇ, ਮੁੰਡਿਆਂ ਨਾਲ ਹਮੇਸ਼ਾ ਕੰਪੈਰੀਜ਼ਨ ਕੀਤਾ ਜਾਂਦਾ, ਪਰ ਇਹ ਤਸਵੀਰ ਦੇਖ ਕੇ ਬਹੁਤ ਲੋਕਾਂ ਦੇ ਵਹਿਮ ਦੂਰ ਹੋ ਗਏ ਹੋਣਗੇ। ਜਲਦੀ ਹਾਜ਼ਰ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਦੇ ਨਾਲ, ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਸੁਮਨ ਜੇਟਲੀ, ਡੇਲੀ ਪੋਸਟ ਪੰਜਾਬੀ, ਗੁਰਸਰ ਸੁਧਾਰ। ਕੈਨੇਡਾ ਸਟੂਡੈਂਟ ਵੀਜ਼ਾ ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, GIC ਦੀ ਫੀਸ ਨਹੀਂ ਵੱਧ ਰਹੀ। ਇਫੈਕਟਿਵ 1 ਅਪ੍ਰੈਲ ਤੋਂ GIC ਦੀ ਫੀਸ 10,200 ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ 9253 9563।